ਇਹਨਾਂ ਪੋਡਕਾਸਟ ਵਿੱਚ ਸਪਾਂਸਰਸ਼ਿਪ ਜਾਂ ਐਡਵਰਟਾਈਜ਼ਿੰਗ ਕਰਨ ਲਈ ਸਾਨੂੰ info@romantillonshow.com ਤੇ ਕੰਟੈਕਟ ਕਰੋ। ਹੁਣ ਲਓ 55 ਸੈਂਟਸ ਤੱਕ ਦਾ ਫਿਊਲ ਡਿਸਕਾਊਂਟ। ਅਪਲਾਈ ਕਰਨ ਲਈ gonapta.org ਤੇ ਜਾਓ। ਕੋਈ ਫੀ ਨਹੀਂ, ਕੋਈ ਕ੍ਰੈਡਿਟ ਚੈੱਕ ਨਹੀਂ। ਹੈ ਨਵਾਂ ਪਿੱਕਾ, ਉਹ ਵੀ ਪੂਰਾ ਸਜਾਇਆ। ਤੂੰ ਕਿਤੇ 2 ਨੰਬਰੀ ਗੇੜਾ ਤਾਂ ਨਹੀਂ ਲਾਇਆ? ਉਹ 2 ਨੰਬਰੀਆਂ ਕੋਲੋਂ ਤਾਂ ਖੇੜਾ ਛੁਡਾਇਆ। ਓਏ ਆਪਾਂ ਟਰੱਕ ਫਰੈਂਡਸ ਨੂੰ ਟਰਾਂਸਪੋਰਟ ਸਿੰਗਰ ਵਾਲਿਆਂ ਨਾਲ ਲਾਇਆ। 7% ਡਿਸਪੈਚ, 100% ਡੈਡੀਕੇਟਡ ਲੋਡ। ਸਾਰਾ ਸਾਲ ਕੈਲੀਫੋਰਨੀਆ ਤੋਂ ਟੈਕਸਸ, ਵਾਸ਼ਿੰਗਟਨ, ਮੈਰੀਲੈਂਡ, ਫਲੋਰੀਡਾ, ਨਿਊ ਜਰਸੀ ਦੇ ਰਾਉਂਡ ਟ੍ਰਿਪ। ਪੇਪਰ ਡ੍ਰੌਪ ਕਰੋ, ਪੇਮੈਂਟ ਸਿੱਧੀ ਖਾਤੇ 'ਚ। 35 ਸੈਂਟ ਡਿਸਕਾਊਂਟ ਵਾਲੇ ਫਿਊਲ ਕਾਰਡ, ਰੀਫਰ ਤੇ ਡਰਾਈ ਵੈਨ ਵੀ ਦਿੰਦੇ ਨੇ। ਤੁਸੀਂ ਗੇੜੇ ਲਾਉਣ ਵਾਲੇ ਬਣੋ, ਅਸੀਂ ਲੋਡ ਨਹੀਂ ਮੁੱਕਣ ਦਿੰਦੇ ਸਾਰਾ ਸਾਲ। ਓਨਰ ਆਪਰੇਟਰ ਅੱਜ ਹੀ ਕੰਟੈਕਟ ਕਰਨ। ਜਸ਼ਨਦੀਪ ਸਿੰਘ ਨਾਨੋਵਾਲੀਆ 5597870915 ਫ੍ਰੈਜ਼ਨੋ ਟਰਾਂਸਪੋਰਟ ਸਿੰਗਰ। ਸਤਿ ਸ਼੍ਰੀ ਅਕਾਲ ਜੀ, ਮੈਂ ਰਮਨ ਢਿੱਲੋਂ ਪੰਜਾਬੀ ਟਰੱਕਿੰਗ ਮੈਗਜ਼ੀਨ ਦੇ ਸਹਿਯੋਗ ਦੇ ਨਾਲ ਪੰਜਾਬੀ ਟਰੱਕਿੰਗ 360 ਦਾ ਇੱਕ ਹੋਰ ਐਪੀਸੋਡ ਲੈ ਕੇ ਰਮਨ ਢਿੱਲੋਂ ਸ਼ੋਅ ਦੇ ਵਿੱਚ ਹਾਜ਼ਰ ਹਾਂ। ਔਰ ਇਸ ਐਪੀਸੋਡ ਦੇ ਵਿੱਚ ਜਾਂ ਆਪਾਂ ਹਮੇਸ਼ਾ ਇਹ ਗੱਲ ਕਰਦੇ ਹਾਂ ਕਿ ਆਪਾਂ ਕੋਈ ਨਾ ਕੋਈ ਨਵਾਂ ਵਿਸ਼ਾ ਲੈ ਕੇ ਨਵੀਂ ਗੱਲਬਾਤ ਕਰਕੇ ਤੁਹਾਡੇ ਲਈ ਲੈ ਕੇ ਆਵਾਂਗੇ। ਅਤੇ ਇਸ ਜਿਹੜਾ ਐਪੀਸੋਡ ਹੈਗਾ ਉਹਦੇ ਵਿੱਚ ਵੀ ਆਪਾਂ ਇੱਕ ਨਵੀਂ ਤਾਂ ਨਹੀਂ ਮੈਂ ਕਹਿ ਸਕਦਾ, ਇੱਕ ਬਹੁਤ ਜਿਹੜੀ ਜ਼ਰੂਰੀ ਚੀਜ਼ ਹੈਗੀ ਆ ਸਾਡੀ ਇੰਡਸਟਰੀ ਲਈ, ਉਹਦੇ ਬਾਰੇ ਗੱਲ ਕਰਾਂਗੇ। ਪਰ ਪਹਿਲੀ ਵਾਰੀ ਗੱਲ ਹੋ ਰਹੀ ਆ ਔਰ ਪਹਿਲੀ ਵਾਰੀ ਪੰਜਾਬੀ ਦੇ ਵਿੱਚ ਸਾਡੇ ਨਾਲ ਗੱਲ ਕਰਨ ਲਈ ਸਾਡੇ ਸਟੂਡੀਓ ਦੇ ਵਿੱਚ ਮਨਦੀਪ ਕੌਰ ਹੁਣੀ ਆਏ ਹੋਏ ਆ। ਸੋ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਨਦੀਪ। ਸਤਿ ਸ਼੍ਰੀ ਅਕਾਲ ਰਮਨ ਜੀ। ਸੋ ਆਪਾਂ ਅੱਜ ਗੱਲਬਾਤ ਕਰਨੀ ਹੈ ਕਿ ਜਿਹੜੀ ਟੈਕਨੋਲੋਜੀ ਹੈਗੀ ਆ ਆਪਣੇ ਬਿਜ਼ਨਸਿਸ ਵਾਸਤੇ ਟੈਕਨੋਲੋਜੀ ਕਿਉਂ ਜ਼ਰੂਰੀ ਹੈਗੀ, ਔਰ ਖਾਸ ਕਰਕੇ ਟਰੱਕਿੰਗ ਦੇ ਲਈ, ਕਿਉਂਕਿ ਟਰੱਕਿੰਗ ਪਿਛਲੇ 5-7 ਸਾਲਾਂ ਦੇ ਵਿੱਚ ਟੈਕਨੋਲੋਜੀ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਵਧੀ ਹੈਗੀ ਆ ਟਰੱਕਿੰਗ। ਸੋ ਜੇ ਅੱਜ ਆਪਣੇ ਕੋਲ ਟੈਕਨੋਲੋਜੀ ਦੇ ਨਾਲ ਰਿਲੇਟਡ ਆਪਾਂ ਕੰਮ ਨਹੀਂ ਕਰਦੇ ਹਾਂ, ਟੈਕਨੋਲੋਜੀ ਨੂੰ ਵਰਤਦੇ ਨਹੀਂ ਆਪਣੇ ਬਿਜ਼ਨਸ ਲਈ, ਅਤੇ ਆਪਾਂ ਕਿਤੇ ਨਾ ਕਿਤੇ ਬਹੁਤ ਪਿੱਛੇ ਰਹਿ ਜਾਂਦੇ ਹਾਂ। ਸੋ ਮਨਦੀਪ, ਪਹਿਲਾਂ ਤਾਂ ਆਪਣੇ ਬਾਰੇ ਦੱਸੋ ਕਿ ਤੁਹਾਡਾ ਬੈਕਗਰਾਊਂਡ ਕੀ ਆ, ਕਿ ਕਿਸ ਤਰ੍ਹਾਂ ਤੁਸੀਂ ਜਿਹੜਾ ਇਸ ਸਾਈਡ 'ਤੇ ਆਏ। ਹਾਂਜੀ, so my background is I'm from a technology background. I've been in corporate America for 17 years. I've worked in multiple organizations, Fortune 500 companies. Ji. And remote teams set up ਕੀਤੀਆਂ, softwares implement ਕੀਤੀਆਂ, mobile app developments ਕੀਤੀਆਂ. So everything under the technology umbrella I have touched in one form or another. ਸੋ ਬਿਲਕੁਲ ਬੜਾ ਚੰਗਾ ਲੱਗਦਾ ਹੈ ਦੇਖ ਕੇ ਕਿ ਸਾਡੀ ਕਮਿਊਨਿਟੀ ਦੇ ਵਿੱਚ ਵੀ ਇਹ ਜਿਹੜਾ ਇਸ ਕੰਮ ਵੱਲ ਆਪਾਂ ਹਮੇਸ਼ਾ ਕਹਿੰਦੇ ਟੈਕਨੋਲੋਜੀ ਦੇ ਵਿੱਚ ਆਪਣੇ ਬੜੇ ਬੰਦੇ ਹੈਗੇ ਆ, ਟੈਕਨੋਲੋਜੀ ਦਾ ਕੰਮ ਬੜੇ ਕਰਦੇ ਹੈਗੇ ਆ, ਪਰ ਆਈ ਥਿੰਕ ਇੱਕ ਵੂਮਨ ਵੱਲੋਂ ਇਹ ਕਿੱਤੇ ਦੇ ਵਿੱਚ ਆਉਣਾ ਔਰ ਇਸ ਤਰ੍ਹਾਂ ਦਾ ਕੰਮ ਅਪਣਾਉਣਾ ਇਹ ਘੱਟ ਦੇਖਣ 'ਚ ਮਿਲਿਆ। ਪਰ ਹੁਣ ਡੈਫੀਨੇਟਲੀ ਜੇ ਤੁਸੀਂ ਹੈਗੇ ਆ ਅਤੇ ਇਹ ਜਿਹੜਾ ਆਪਾਂ ਤੁਸੀਂ ਗੱਲ ਕਰਦੇ ਕਿ ਤੁਸੀਂ ਸਾਰਾ ਕਾਰਪੋਰੇਟ ਅਮਰੀਕਾ ਦੇ ਵਿੱਚ ਕੰਮ ਕੀਤਾ, ਬੜੀਆਂ ਵੱਡੀਆਂ ਕੰਪਨੀਆਂ 'ਚ ਕੰਮ ਕੀਤਾ, ਸਾਰਾ ਕੁਛ ਕੀਤਾ, ਅਤੇ ਇਹ ਟ੍ਰਾਂਜ਼ੀਸ਼ਨ ਕਿੱਦਾਂ ਹੋ ਗਈ ਵੀ ਆਪਾਂ ਇੰਡਸਟਰੀ ਨੂੰ ਕੁਛ ਫਾਇਦਾ ਦੇਈਏ ਇੱਦਾਂ? So I'm originally from the Midwest. ਤੇ ਉੱਥੇ ਆਪਣੀ ਇੰਨੀ big ਨਹੀਂ ਹੈਗੀ trucking industry. But I have a lot of family, friends, relatives here in the California area. When I would come visit, I would see that one of the biggest things that we're lacking in our community is technology. Even though in corporate America, we will see a lot of Indians, mostly Indians, in the technology departments and heading, whether it's Google, Microsoft, any of the big organizations, they're headed by Indians. But just ਆਪਣੀ trucking the question on in the small business, and not just in the trucking, in small businesses in general, technology is very, very scarce. We don't use it. ਪਤਾ ਕੀ ਆ, ਆਪਾਂ ਪੰਜਾਬੀ ਆ ਨਾ, ਆਪਾਂ ਟੈਕਨੋਲੋਜੀ ਜਦੋਂ ਕਹਿੰਦੇ ਵੀ ਅਸੀਂ ਟੈਕਨੋਲੋਜੀ ਵਰਤਦੇ ਹਾਂ, ਸੋ ਉਹਦੇ ਵਿੱਚ ਅਸੀਂ ਨਾ ਸਿਰਫ ਫੋਨ ਤੱਕ ਰਹਿ ਜਾਈਦਾ ਵੀ ਫੋਨ ਟੈਕਨੋਲੋਜੀ ਵਾਲਾ ਵਰਤਦੇ ਹਾਂ, ਵੀ ਇਹੋ ਹੀ ਟੈਕਨੋਲੋਜੀ ਆ, ਬਸ ਇੱਥੋਂ ਤੱਕ ਹੀ ਕੰਮ ਖਤਮ ਹੋ ਗਿਆ। ਪਰ ਟੈਕਨੋਲੋਜੀ ਜਿਹੜੀ ਆ, ਅੱਜ ਆਪਾਂ ਡੀਟੇਲ ਦੇ ਵਿੱਚ ਗੱਲ ਕਰਾਂਗੇ ਕਿ ਐਕਚੁਅਲੀ ਟੈਕਨੋਲੋਜੀ ਦੀਆਂ ਕਿਹੜੀਆਂ ਐਪਲੀਕੇਸ਼ਨ ਸਾਡੇ ਕਿਹੜੇ ਬਿਜ਼ਨਸ 'ਚ ਕਿੱਥੇ ਐਪਲੀਕੇਬਲ ਹੁੰਦੀਆਂ। ਆਈ ਥਿੰਕ ਇਹ ਜਾਣਨਾ ਬਹੁਤ ਜ਼ਰੂਰੀ ਆ ਟੈਕਨੋਲੋਜੀ ਨੂੰ ਸਮਝਣ ਦੇ ਲਈ ਕਿ ਉਹਨੂੰ ਕਿਵੇਂ ਇੰਪਲੀਮੈਂਟ ਕਰਨਾ ਆਪਣੇ ਬਿਜ਼ਨਸ ਵਿੱਚ ਟੂ ਮੇਕ ਆਰ ਬਿਜ਼ਨਸ ਬੈਟਰ। ਠੀਕ ਹੈ ਨਾ, ਕਿਉਂਕਿ ਟੈਕਨੋਲੋਜੀ ਦੇ ਨਾਲ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਜਦੋਂ ਐਪਲੀਕੇਬਲ ਕਰਦੇ ਹੈਗੇ ਆ ਟੈਕਨੋਲੋਜੀ ਨੂੰ, ਅਤੇ ਉਹਦੇ ਵਿੱਚ ਇਹ ਹੁੰਦਾ ਕਿ ਤੁਹਾਡੀ ਲਾਈਫ ਗੈਟਸ ਈਜ਼ੀਅਰ ਐਂਡ ਬੈਟਰ। ਤੁਸੀਂ ਬੈਟਰ ਤੁਹਾਡੀ ਅੰਡਰਸਟੈਂਡਿੰਗ ਹੋ ਜਾਂਦੀ ਬਿਜ਼ਨਸ ਦੀ, ਬੈਟਰ ਉਹਨੂੰ ਮੋਨੀਟਰ ਕਰ ਸਕਦੇ ਹਾਂ, ਬੈਟਰ ਸਾਰਾ ਕੁਛ ਕਰ ਸਕਦੇ ਹਾਂ। ਅਤੇ ਅੱਜ ਕੱਲ੍ਹ ਜ਼ਮਾਨਾ ਆ ਗਿਆ ਇੰਟੀਗ੍ਰੇਸ਼ਨ ਦਾ। ਸੋ ਇੰਟੀਗ੍ਰੇਸ਼ਨ ਜਿਹੜੀ ਆ ਉਹ ਇੱਕ ਵੱਖਰੀ ਮਤਲਬ ਦੁਨੀਆ ਉਹਨੇ ਕ੍ਰੀਏਟ ਕਰ ਦਿੱਤੀ ਹੈ ਇੰਟੀਗ੍ਰੇਸ਼ਨਸ ਨੇ। ਸੋ ਹੁਣ ਆਪਾਂ ਇੱਕ ਕਰਕੇ ਜਿਹੜਾ ਆ ਉਹ ਫੜਾਂਗੇ ਏਰੀਆਜ਼, ਅਤੇ ਇੱਕ ਕਰਕੇ ਆਪਾਂ ਚੀਜ਼ਾਂ ਫੜਾਂਗੇ ਕਿ ਜਿਹੜੀਆਂ
ਬੇਸਿਕ ਚੀਜ਼ਾਂ ਹੈਗੀਆਂ ਅੱਜ ਦੀ ਤਰੀਕ ਦੇ ਵਿੱਚ ਜਿਹੜੀਆਂ ਸਾਡੀ ਇੰਡਸਟਰੀ ਦੇ ਵਿੱਚ ਕਮੀ ਹੈ ਇਸ ਵੇਲੇ ਕਿ ਉਹਨਾਂ ਨੂੰ ਨਹੀਂ ਸਮਝਿਆ ਜਾਂਦਾ। ਜੇ ਆਪਾਂ ਸ਼ੁਰੂ ਕਰੀਏ ਇੱਕ ਬੜਾ ਜਿੱਦਾਂ ਲੋਕਾਂ ਦੇ ਵਿੱਚ ਮਿੱਥ ਹੈਗੀ ਕਿ ਪਤਾ ਨਹੀਂ ਉਹ ਕਿੱਦਾਂ ਕੀ ਹੋ ਜਾਣਾ ਕਲਾਊਡ ਹੈ ਨਾ ਵੀ ਕਈ ਤਾਂ ਮੈਂ ਇਹ ਵੀ ਕਹਿੰਦੇ ਸੁਣਿਆ ਵੀ ਭਾਜੀ ਹਵਾਈ ਕਲਾਊਡ ਉੱਡ ਗਿਆ ਫਿਰ ਤੇ ਸਾਡਾ ਤਾਂ ਡਾਟਾ ਸਾਰਾ ਵਿੱਚੇ ਚਲਾ ਗਿਆ। ਮੈਂ ਕਿਹਾ ਉਹ ਕਲਾਊਡ 'ਚ ਨਹੀਂ ਗਾ ਹੈਗਾ ਮਤਲਬ ਇਹ ਡਿਫਰੈਂਟ ਕਲਾਊਡ ਹੈਗਾ ਹੈ ਨਾ ਵੀ ਉਹਦੇ ਬਾਰੇ 'ਚ ਦੱਸੋ ਵੀ ਆਪਾਂ ਸਟਾਰਟ ਕਰੀਏ ਜਿਹੜਾ ਬੇਸਿਕ ਹੈ ਕਿ ਸ਼ੁਰੂਆਤ ਉੱਥੋਂ ਹੁੰਦੀ ਆ ਅੱਜ ਦੀ ਟੈਕਨੋਲੋਜੀ ਦੀ। ਹਾਂਜੀ okay so I think that's there's another word called IT infrastructure. So IT infrastructure is a framework of your technical devices. So it's a way to build a foundation in your organization and your company that everything is secure and connected to each other. So ਜਿੱਦਾਂ ਕਹਿਣ ਦੀ ਗੱਲ ਕਰੀਏ ਵੀ ਆਪਣੇ ਦਫ਼ਤਰ ਦੇ ਵਿੱਚ ਫੋਨ ਪਿਆ ਆ ਜਾਂ ਆਪਣੇ ਦਫ਼ਤਰ 'ਚ ਕੰਪਿਊਟਰ ਪਿਆ ਆ ਆਪਣੇ ਦਫ਼ਤਰ 'ਚ ਹੋਰ ਕਈ ਕੰਪੋਨੈਂਟਸ ਹੈਗੇ ਆ ਇੰਸਟਰੂਮੈਂਟਸ ਪਏ ਆ ਪ੍ਰਿੰਟਰ ਪਏ ਆ ਕਈ ਕੁਝ ਜਿੰਨੀ ਦੇਰ ਤੱਕ ਕਿ ਆਪਸ ਦੇ ਵਿੱਚ ਸਾਰੇ ਇੱਕ ਦੂਜੇ ਨਾਲ ਮਿਲੇ ਨਾ ਹੋਣ ਗੱਲ ਨਾ ਕਰਦੇ ਹੋਣ ਸਿੰਕ ਨਾ ਹੋਏ ਹੋਣ ਕਹਿ ਲਈਏ ਉਨੀ ਦੇਰ ਤੱਕ ਉਹ ਇਕੱਲੇ ਜਿਹੇ ਭੱਜੇ ਫਿਰਦੇ ਰਹਿੰਦੇ ਦਫ਼ਤਰ 'ਚ ਨਾ ਤਾਂ ਪਤਾ ਨਹੀਂ ਲੱਗਦਾ ਬੰਦੇ ਨੂੰ ਕਿ ਦਫ਼ਤਰ 'ਚ ਕੀ ਸੋ ਉੱਥੋਂ ਮੈਂ ਮਤਲਬ ਕਿ ਈਜ਼ੀ ਥੋੜ੍ਹਾ ਪੰਜਾਬੀ 'ਚ ਦੱਸ ਦਿਆਂਗਾ ਕਿਉਂਕਿ ਹਰ ਇੱਕ ਬੰਦੇ ਨੂੰ ਸਮਝ ਆ ਜਾਂਦੀ ਵੀ ਕਿੱਥੇ ਆਪਾਂ ਗੱਲ ਕਰਦੇ ਹਾਂ। ਹਾਂਜੀ so that's the foundation, IT foundation, technical foundation. So it's just like ਆਪਾਂ ਘਰ ਬਣਾਉਣਾ right we have to have a strong foundation in order to build the rest of the house. ਹਾਂ ਇਹ ਬਹੁਤ ਜ਼ਰੂਰੀ ਹੈ। So same thing with technology. ਹੁਣ ਜੇ ਆਪਾਂ separate laptop ਲਾਉਂਗੇ ਉਹਨਾਂ ਦੇ they're all independent, they're not connected to each other, you don't have a network. So everybody you hire me or you hire another employee ਮੈਂ ਕੱਲ੍ਹ ਨੂੰ ਤੁਹਾਡਾ ਲੈਪਟਾਪ ਲੈ ਕੇ I leave all that data I have. ਇਹ ਸਾਰਿਆਂ ਨਾਲੋਂ ਵੱਡਾ ਡਰ ਸਾਡੇ ਬਿਜ਼ਨੈਸਿਸ ਦੇ ਵਿੱਚ ਹੁੰਦਾ ਆ ਖਾਸ ਕਰਕੇ ਟਰੱਕਿੰਗ ਦੇ ਵਿੱਚ ਕਿ ਸਾਡਾ ਡਾਟਾ ਜਿਹੜਾ ਆ ਉਹ ਮਤਲਬ ਕਿ ਐਕਸਪੋਜ਼ ਹੈਗਾ ਆ ਅਤੇ ਅਸੀਂ ਲਿਟਰਲੀ ਆ ਜਿਹੜੀ ਤੁਸੀਂ ਗੱਲ ਕਹੀ ਹੈ ਬੜੀ ਸਿੰਪਲ ਆ ਕਿ ਲੈਪਟਾਪ ਹੈਗਾ ਈਮੇਲਸ ਹੈਗੀਆਂ ਕਈ ਕੁਛ ਹੈਗਾ ਬਈ ਤੁਸੀਂ ਕੋਈ ਇੰਪਲੋਈ ਮੈਂ ਬਹੁਤ ਵਾਰੀ ਟਰੱਕਿੰਗ ਕੰਪਨੀਆਂ ਜਾਂਦਾ ਹੁੰਦਾ ਅਤੇ ਸੁਣਦਾ ਹੁੰਦਾ ਯਾਰ ਸਾਡਾ ਫਲਾਨਾ ਬੰਦਾ ਲੀਵ ਕਰ ਗਿਆ ਅਤੇ ਹੁਣ ਸਾਡੇ ਨਾਲ ਕੋਈ ਸਾਡੀ ਈਮੇਲ ਨਹੀਂ ਖੁੱਲ੍ਹਦੀ ਸਾਡਾ ਆਹ ਪੰਗਾ ਪੈ ਗਿਆ ਆਹ ਹੋ ਗਿਆ ਅਤੇ ਇਹ ਬਹੁਤ ਜ਼ਰੂਰੀ ਹੈਗਾ ਕਿਉਂਕਿ ਇਹ ਆਪਾਂ ਅੱਗੇ ਚੱਲ ਕੇ ਇਹਦੇ ਬਾਰੇ 'ਚ ਹੋਰ ਵੀ ਗੱਲ ਕਰਾਂਗੇ ਕਿ ਜਿਹੜਾ ਫਾਊਂਡੇਸ਼ਨ ਦੀ ਤੁਸੀਂ ਗੱਲ ਕੀਤੀ ਹੈ ਉਹ ਕਿਉਂ ਜ਼ਰੂਰੀ ਹੈਗਾ ਕਿਉਂਕਿ ਜੇ ਤੁਸੀਂ ਕਈ 100 ਮੰਜ਼ਲਾ ਮਾਲੇ ਦੀ ਜਾਂ ਆਪਾਂ ਫਲੋਰਸ ਦੀ ਜਿਹੜੀ ਆ ਇਮਾਰਤ ਜੇ ਖੜੀ ਕਰਨੀ ਆ ਤਾਂ ਉਹਦੀ ਫਾਊਂਡੇਸ਼ਨ ਬਹੁਤ ਜ਼ਿਆਦਾ ਵਧੀਆ ਸਟਰੋਂਗ ਹੋਣੀ ਚਾਹੀਦੀ ਆ ਅਤੇ ਅੱਜ ਦੇ ਜ਼ਮਾਨੇ 'ਚ ਉਹ ਕਹਿੰਦੇ ਅਰਥਕੁਏਕ ਪ੍ਰੂਫ ਵੀ ਹੋਣੀ ਚਾਹੀਦੀ ਹੈ ਕਿ ਮਤਲਬ ਕਿ ਜਦੋਂ ਕਿਤੇ ਸਟਰੋਂਗ ਤਾਂ ਹੈਗੀ ਆ ਪਰ ਜੇ ਵਲਨਰੇਬਲ ਹੈਗੀ ਆ ਅਰਥਕੁਏਕ ਨੂੰ ਤਾਂ ਵੀ ਪ੍ਰੋਬਲਮ ਹੈ ਅਤੇ ਜਿੱਦਾਂ ਬਿਜ਼ਨਸ ਵੀ ਆ ਸਟਰੋਂਗ ਵੀ ਹੈਗੀ ਸਭ ਕੁਛ ਹੈਗਾ ਪਰ ਜੇ ਵਲਨਰੇਬਲ ਹੈਗੀ ਆ ਅਟੈਕਸ ਦੇ ਲਈ ਸਾਈਬਰ ਅਟੈਕਸ ਦੇ ਲਈ ਉਹ ਵੀ ਪ੍ਰੋਬਲਮ ਹੈਗੀ ਆ। ਸੋ ਜੇ ਆਪਾਂ ਗੱਲ ਕਰੀਏ ਕਿ ਜਿਹੜੀ ਫਾਊਂਡੇਸ਼ਨ ਤੋਂ ਚੱਲੇ ਆਪਾਂ ਉੱਥੋਂ ਅੱਗੇ ਮਤਲਬ ਕਿ ਤੁਸੀਂ ਦੱਸੋ ਵੀ ਉੱਥੋਂ ਅੱਗੇ ਕੀ ਕਰਨਾ ਜ਼ਰੂਰੀ ਹੈਗਾ? The main thing is to have a network, have a good security system. And I know ਅੱਜ ਕੱਲ੍ਹ ਆਪਾਂ as a small business owner, easy thing is ਆਪਾਂ ਇੱਕ ਲੈਪਟਾਪ ਲੈ ਲੈਂਦੇ ਹਾਂ ਅਤੇ employee ਨੂੰ email set up ਕਰ ਦਿੰਦੇ right? And it's usually on Google. Some businesses, some of my clients don't go Google Suite so they have some control on the data. Some of them don't even have that. Don't go individual emails and because they are free, right? For just dusra Google Suite or Microsoft the Azure. $6-7 ਇੱਕ email ਦੇ ਦੇਣੇ ਪੈਂਦੇ। ਹਾਂਜੀ। So we try to save the cost and we go for the free one. But ਆਪਾਂ ਉਹਦੀ consequences ਨਹੀਂ ਦੇਖਦੇ. Because that employee is the only one who has access to that email. Absolutely. Right? All your data, the Google Drive, you can't sync it to your drive. Your organization drive nahi hai. It's just an independent email. So, if I take it, you're pretty much out, right? ਮੈਂ ਕਿਉਂਕਿ ਮੇਰੇ ਕੋਲ ਵੀ ਜਿਹੜਾ G Suite ਹੈਗਾ ਆ ਮੈਂ ਵੀ ਉਹ ਤੁਹਾਡੇ ਥੋੜ੍ਹੇ ਜਿਹੇ ਉਹ ਮਾੜੇ ਜਿਹੇ ਸਮਝਦਾਰ ਕਲਾਇੰਟਾਂ 'ਚ ਵੀ ਜਦੋਂ ਕੋਈ ਇੰਪਲੋਈ ਲੀਵ ਕਰਦਾ ਹੈ ਅਤੇ ਉਹ ਤੁਸੀਂ ਉਹਦਾ ਪਾਸਵਰਡ ਚੇਂਜ ਕਰਦੇ ਆ ਉਹਨੂੰ ਈਮੇਲ ਨੂੰ ਆਰਕਾਈਵ 'ਚ ਲੈ ਕੇ ਜਾਂਦੇ ਆ ਅਤੇ ਇਟ ਆਸਕ ਯੂ ਕਿ ਤੁਸੀਂ ਇਹਦਾ ਡਾਟਾ ਸਾਰਾ ਕਿੱਥੇ ਸੇਵ ਕਰਨਾ ਹੈ ਤੁਸੀਂ ਆਪਣੀ ਇੱਕ ਈਮੇਲ ਰੱਖੀ ਹੈ ਜਿਸ 'ਚ ਤੁਸੀਂ ਸਾਰਾ ਬੈਕਅਪ ਡਾਟਾ ਲੈ ਲੈਂਦੇ ਆ ਸੋ ਉਹ ਬਹੁਤ ਵਧੀਆ ਫੀਚਰ ਹੁੰਦੇ ਆ ਜਿਹੜੇ ਕਿ ਇਹਨਾਂ ਪ੍ਰੋਫੈਸ਼ਨਲ ਈਮੇਲਸ ਦੇ ਬਾਰੇ 'ਚ ਆਪਾਂ ਕਿਉਂਕਿ ਇਹ ਐਡੇ ਵੱਡੇ ਇਸ਼ੂਜ਼ ਆ ਔਰ ਵਿਸ਼ੇ ਆ ਇਹਨਾਂ ਦੇ ਉੱਤੇ ਜੇ ਆਪਾਂ ਪ੍ਰੋਗਰਾਮ ਕਰਨ ਲੱਗੇ ਤਾਂ ਆਪਣੇ ਇੱਕ ਸੈਗਮੈਂਟ ਇੱਕ ਨਿੱਕੇ ਇਸ਼ੂ 'ਤੇ
ਆਪਾਂ ਕਰ ਸਕਦੇ ਹਾਂ ਹਾਂਜੀ ਕਿ ਜੇ ਈਮੇਲ ਦੇ ਇਸ਼ੂ 'ਤੇ ਗੱਲ ਕਰਨੀ ਹੋਵੇ, ਇੱਕ ਤਾਂ ਪਹਿਲੀ ਗੱਲ ਹੈ ਕਿ ਆਪਾਂ ਜਦੋਂ ਜੀਮੇਲ ਯੂਜ਼ ਕਰਦੇ ਹਾਂ ਵੀ ਆਰ ਕਾਈਂਡ ਆਫ ਲਾਈਕ ਜਨੈਰਿਕ, ਅਤੇ ਅਗਲੇ ਨੂੰ ਪਤਾ ਸਾਡੇ ਬਿਜ਼ਨਸ ਦਾ ਪ੍ਰਭਾਵ ਕੀ ਪੈ ਰਿਹਾ ਉਹਨਾਂ 'ਤੇ, ਕਿ ਇੱਕ ਜਨੈਰਿਕ ਈਮੇਲ ਆ ਵੀ ਫਰੀ ਵਾਲੀ ਈਮੇਲ ਆ। ਪਰ ਜਦੋਂ ਤੁਹਾਡਾ ਬ੍ਰੈਂਡਿੰਗ ਦੇ ਤੁਸੀਂ ਗੱਲ ਕਰਦੇ ਆ, ਹੁਣ ਮੈਂ ਕਈ ਵਾਰੀ ਦੇਖਿਆ ਕਈ ਵੱਡੀਆਂ ਵੱਡੀਆਂ ਕੰਪਨੀਆਂ ਹੁੰਦੀਆਂ, ਬੜੀਆਂ ਬਿਜ਼ਨਸ ਕਰ ਰਹੀਆਂ, ਬੜੇ ਟਰੱਕਸ ਆ ਉਹਨਾਂ ਦੇ, ਪਰ ਜਦੋਂ ਉਹਨਾਂ ਦਾ ਬਿਜ਼ਨਸ ਕਾਰਡ ਫੜੀਦਾ ਤਾਂ ਉੱਤੇ ਜੀਮੇਲ ਲਿਖਿਆ ਹੁੰਦਾ, ਤੇ ਉਹ ਦੇਖ ਕੇ ਨਾ ਬੰਦਾ ਕਹਿੰਦਾ ਵੀ ਓਕੇ ਤੁਸੀਂ ਯੂਰ ਸਟਿਲ ਸਟਕ ਦੇਅਰ, ਹੈ ਨਾ। ਤੇ ਉਹ ਬਹੁਤ ਵੱਡੀ ਗੱਲ ਹੈਗੀ ਆ। ਉਹ ਜਿਹੜੀ ਚੀਜ਼ ਆ ਉਹ ਵੀ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਕਿ ਜਿਹੜੀ ਬਿਜ਼ਨਸ ਦੀ ਬ੍ਰੈਂਡਿੰਗ ਕਰਨੀ ਆ ਜਦੋਂ, ਜਾਂ ਬਿਜ਼ਨਸ ਨੂੰ ਕਿਸੇ ਇੱਕ ਨੈਕਸਟ ਲੈਵਲ 'ਤੇ ਲੈ ਕੇ ਜਾ ਰਹੇ ਆ, ਤੇ ਉਹਦੇ 'ਚ ਇਹ ਚੀਜ਼ਾਂ ਜਿਹੜੀਆਂ ਮਾਈਨਰ ਚੀਜ਼ਾਂ ਆ ਕਿੰਨਾ ਵੱਡਾ ਇਫੈਕਟ ਪਾਉਂਦੀਆਂ, ਬਿਗ ਇੰਪੈਕਟ ਔਨ ਦਾ ਜਿਹੜਾ ਤੁਹਾਡਾ ਵੈਂਡਰ ਹੈਗਾ ਜਾਂ ਜਿਹਦੇ ਕੋਲ ਤੁਸੀਂ ਬਿਜ਼ਨਸ ਲੈਣਾ ਹੈਗਾ ਉਹਨਾਂ 'ਤੇ ਬਹੁਤ ਇੰਪੈਕਟ ਪਾਉਂਦੀਆਂ। ਤੇ ਮਨਦੀਪ ਮੇਰੇ ਖਿਆਲ ਆਪਾਂ ਇੱਦਾਂ ਹੀ ਗੱਲ ਕਰਦੇ ਰਹਾਂਗੇ। ਆਪਣੇ ਕੋਲ ਪਹਿਲੀ ਸੈਗਮੈਂਟ ਦਾ ਆਪਣਾ ਜਿਹੜਾ ਆ ਉਹ ਟਾਈਮ ਹੋ ਗਿਆ, ਤੇ ਆਪਣੇ ਕੋਲ ਇੱਕ ਛੋਟਾ ਜਿਹਾ ਬ੍ਰੇਕ ਦਾ ਟਾਈਮ ਹੈਗਾ, ਤਾਂ ਆਪਾਂ ਬ੍ਰੇਕ ਲੈ ਕੇ ਵਾਪਸ ਆਉਂਦੇ ਹਾਂ। ਤੇ ਤੁਸੀਂ ਸਾਰੇ ਸੁਣਦੇ ਰਹੋ ਜੀ, ਮਿਲਦੇ ਆਪਾਂ ਬ੍ਰੇਕ ਤੋਂ ਬਾਅਦ। ਇਨ੍ਹਾਂ ਪੋਡਕਾਸਟ ਵਿੱਚ ਸਪਾਂਸਰਸ਼ਿਪ ਜਾਂ ਐਡਵਰਟਾਈਜ਼ਿੰਗ ਕਰਨ ਲਈ ਸਾਨੂੰ info@ramantillonshow.com ਤੇ ਕੰਟੈਕਟ ਕਰੋ। ਇਸ ਐਪੀਸੋਡ ਦਾ ਇਹ ਸੈਗਮੈਂਟ ਤੁਹਾਡੇ ਤੱਕ ਪਹੁੰਚਾ ਰਹੇ ਨੇ ਫਲੈਟ ਰੇਟ ਡਿਸਪੈਚਿੰਗ ਸਰਵਿਸਿਜ਼ ਇਨਕੋਰਪੋਰੇਟਡ, ਪਾਵਰਡ ਬਾਈ 25 years of combined trucking experience। ਬੈਸਟ ਲੇਨਸ ਤੇ ਲਓ ਬੈਸਟ ਰੇਟਸ, ਤੇ ਸਾਨੂੰ ਮੈਨੇਜ ਕਰਨ ਦਿਓ ਤੁਹਾਡੀ ਸਾਰੀ ਡਿਸਪੈਚ, ਉਹ ਵੀ ਸਿਰਫ 5% ਤੇ। ਸਾਨੂੰ 5597101212 ਤੇ ਕਾਲ ਕਰੋ ਔਰ ਵਿਜ਼ਿਟ www.flatratedispatching.com। Low discounts, fuel, tires, dispatching services, ELDs, factoring, workers' compensation insurance, group healthcare, trucking softwares ਤੇ ਅਤੇ ਹੋਰ ਵੀ ਬਹੁਤ ਕੁਝ। ਮੈਂਬਰਸ਼ਿਪ ਲਈ ਅਪਲਾਈ ਕਰਨ ਲਈ gonapta.org ਤੇ ਜਾਓ। ਸਵਾਗਤ ਹੈ ਜੀ ਤੁਹਾਡਾ ਬ੍ਰੇਕ ਤੋਂ ਬਾਅਦ। ਮੈਂ ਰਮਨ ਢਿੱਲੋਂ ਪੰਜਾਬੀ ਟਰੱਕਿੰਗ ਮੈਗਜ਼ੀਨ ਦੇ ਸਹਿਯੋਗ ਦੇ ਨਾਲ ਪੰਜਾਬੀ ਟਰੱਕਿੰਗ 360 ਦਾ ਇੱਕ ਹੋਰ ਐਪੀਸੋਡ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ। ਤੇ ਇਸ ਐਪੀਸੋਡ ਦੇ ਵਿੱਚ ਆਪਾਂ ਗੱਲ ਕਰ ਰਹੇ ਸੀ ਮਨਦੀਪ ਹੁਣਾਂ ਦੇ ਨਾਲ, ਤੇ ਆਪਣੀ ਗੱਲਬਾਤ ਚੱਲ ਰਹੀ ਸੀ ਈਮੇਲ ਦੇ ਲਾਗੇ ਛਾਗੇ, ਕਿ ਈਮੇਲ ਜਿਹੜੀ ਆ ਉਹ ਆਪਾਂ ਕਿਵੇਂ ਉਹਨੂੰ ਮਤਲਬ ਕਿ ਵਧੀਆ ਢੰਗ ਦੇ ਨਾਲ ਉਹਨੂੰ ਯੂਜ਼ ਕਰ ਸਕਦੇ ਹਾਂ, ਉਹ ਵਧੀਆ ਢੰਗ ਨਾਲ ਉਹਦਾ ਇਨਫਰਾਸਟਰਕਚਰ। ਮਨਦੀਪ ਆਪਾਂ ਜਿੱਦਾਂ ਈਮੇਲ ਦੇ ਉੱਤੇ ਸੀਗੇ ਨਾ, ਇਹ ਛੋਟਾ ਜਿਹਾ ਇੱਕ ਏਰੀਆ ਆਪਾਂ ਅਜੇ ਟੱਚ ਕੀਤਾ ਹੈਗਾ। ਹੋਰ ਇਸ ਤੋਂ ਅੱਗੇ ਆਪਾਂ ਕਿਹੜੀ ਗੱਲ ਕਰਾਂਗੇ? ਜੇ ਈਮੇਲ ਦੀ ਆਪਾਂ ਇੱਕ ਗੱਲ ਕਰ ਲੈਂਦੇ ਹਾਂ, ਈਮੇਲ ਹੀ ਇੱਕ ਏਡਾ ਵੱਡਾ ਵੈਸਟ ਇਸ਼ੂ ਹੈਗਾ ਕਿ ਉਹਦੇ ਵਿੱਚ ਆਪਾਂ ਜੇ ਡਿਪ ਇਨ ਕਰੀਏ ਤਾਂ ਆਪਣੇ ਕਈ ਐਪੀਸੋਡ ਲੱਗ ਜਾਣਗੇ। ਹਾਂਜੀ, email is a very, very small part of the infrastructure, है ना। The other one would be security or setting up your cloud services. ਜੀ। So when it comes to security, being able to control पे कौन ਤੁਹਾਡਾ data ਦੇਖਦਾ ਆ, ਕਿਹੜੀ device ਤੇ ਜਾ ਰਿਹਾ ਆ, and how to deactivate the access if you need to, control the access if you need to, right? ਜੀ। The other is cloud services. Are you storing all your information on your laptop? ਉਹ ਜਿਹੜਾ ਲੈਪਟਾਪ ਜਿਹਨੂੰ ਇੰਨਾ ਮਿਸਯੂਜ਼ ਕਰਦੇ ਆ, ਇੰਨਾ ਅਬਿਊਜ਼ ਕਰਦੀ ਸਾਡੀ ਦੁਨੀਆ ਲੈਪਟਾਪ ਨੂੰ, ਉਹ ਲੈਪਟਾਪ ਦਾ ਅਸਲ ਮੈਨੇ ਸਾਡੀ ਦੁਨੀਆ ਨੇ ਕੱਢੇ ਵੀ ਲੈਪ ਤੇ ਰੱਖ ਕੇ ਚਲਾਉਣਾ, ਬੈੱਡ 'ਚ ਰੱਖ ਕੇ ਚਲਾਈ ਜਾਣਗੇ, ਸੋਫਿਆਂ ਦੇ, ਮਤਲਬ ਬੁਰਾ ਹਾਲ ਕੀਤਾ ਪਿਆ ਉਹਦਾ। ਤੇ ਉਹ ਜਿੱਦਣ ਟੁੱਟਦਾ ਆ, ਜਿੱਦਣ ਉਹ ਬ੍ਰੇਕਡਾਊਨ ਹੁੰਦਾ, ਉਦੋਂ ਸਾਰਾ ਕੁਝ ਨਾਲ ਹੀ ਜਾਂਦਾ ਫਿਰ। So are you storing everything on the laptop? Or are you storing it on another device, in this case in the cloud? And cloud ਇਹ ਨਹੀਂ ਹੈਗਾ ਵੀ ਜਿਹੜਾ ਆਪਾਂ ਉੱਪਰ ਜਿੱਦਾਂ ਮੈਂ ਕਿਹਾ ਹਵਾ ਚ ਉਡਾਈ ਤੋਂ ਉੱਡ ਗਿਆ, ਉਹ ਵਾਲਾ ਕਲਾਊਡ ਨਹੀਂ ਹੈਗਾ। cloud ਨਹੀਂ ਹੈਗਾ। This is a place where you store your data, but you can't lose it. It's a kind of like virtual. It's a virtual environment. ਜਿੱਥੇ ਮਰਜ਼ੀ ਜਾ ਸਕਦੇ in the world, you could access that data. So ਅੱਜ-ਕੱਲ the concept of working remote is very popular. ਸਾਰੇ ਕਹਿੰਦੇ ਵੀ ਅਸੀਂ ਘਰੋਂ ਕੰਮ ਕਰਨਾ, right? You could work from the beach, you could work from India, wherever you want to work from, right? And cloud services allows you to do that. ਜੀ। ਸੋ ਇੱਥੇ ਮੇਰਾ ਇੱਕ ਕੁਐਸਚਨ ਹੈ, ਜਦੋਂ ਆਪਾਂ ਗੱਲ ਕਰਦੇ ਹਾਂ ਕਲਾਊਡ ਦੀ ਸੈਟਅਪ ਕਰਨ ਦੀ, ਇੱਕ ਆਪਣੀ ਸਿਕਿਉਰਿਟੀ ਸੈਟਅਪ ਕਰਨ ਦੀ, ਆਪਾਂ ਲਿਮਿਟੇਸ਼ਨ ਸੈੱਟ ਕਰ ਸਕਦੇ ਹਾਂ ਕਿਸੇ ਵੀ ਯੂਜ਼ਰ ਲਈ ਵੀ ਉਹਨੇ ਕਿਹੜਾ ਡਾਟਾ ਉਹ ਦੇਖ ਸਕਦਾ, ਜਾਂ ਕਿਹੜੇ ਏਰੀਆਜ਼ ਦਾ ਉਹਦਾ ਐਕਸੈਸ ਹੋਊਗਾ ਜਾਂ ਨਹੀਂ ਹੋਊਗਾ। ਸੋ ਆਪਾਂ ਪ੍ਰੀ ਸੈੱਟ ਕਰ ਸਕਦੇ ਹਾਂ। ਸੋ ਜੇ ਆਪਾਂ ਮੰਨ ਲਓ ਕਿ ਕਿਸੇ ਨੂੰ ਰਿਮੋਟਲੀ ਹਾਇਰ ਕਰਦੇ ਹਾਂ, ਜਾਂ ਰਿਮੋਟਲੀ ਕਿਤੇ ਆਪਾਂ ਬੰਦੇ ਨੂੰ ਹਾਇਰ ਕਰਦੇ ਹਾਂ ਤੇ ਉਹਨੂੰ ਆਪਾਂ ਐਕਸੈਸ ਦੇਣਾ, ਸੋ ਆਪਾਂ ਸਰਟਨ ਏਰੀਆਜ਼ ਦਾ ਐਕਸੈਸ ਦੇਣਾ, ਸੋ ਦੈਟ ਇਜ਼ ਪੋਸੀਬਲ। Yes, so with cloud, the file sharing, whether it's a folder, ਤੁਸੀਂ ਕੰਟਰੋਲ ਕਰ ਸਕਦੇ ਪਏ ਕਿਹੜੀ ਫੋਲਡਰ ਨੂੰ ਐਕਸੈਸ ਕਰ ਸਕਦੇ, ਜਾਂ ਉਹ ਕਿਹੜੀ ਨੈਟਵਰਕ ਨੂੰ ਐਕਸੈਸ ਕਰ ਸਕਦੇ। You could create channels. You could create to the point where you could go down to the file. But ਕਿਹੜੀ file ਉਹਦਾ ਕਿੱਦਾਂ ਦਾ access, read access, write access, edit access,
So you could put the control where the file, they could only read it. They can't make any edits. So it kind of like G Drive ਦੇ ਵਿੱਚ same very similar ਹੈਗਾ. So there's always options in software, right? You could go to the Microsoft Azure side, you could go to Google. I would say for a small business owner, if you're starting out with cloud services, if you're trying to build an infrastructure, Google is probably the easiest and the most user-friendly software to use. So simply because we're already familiar with a lot of the functionalities, we have personal emails through Gmail. We have the Google Drive. Very similar features when it goes to the business side. So very easy transition. ਜੀ ਸੋ ਆਪਾਂ ਜਿਹੜੀ ਇੱਥੇ ਗੱਲ ਕਰਦੇ ਹਾਂ ਇੱਕ ਸਿੰਪਲਸਿਟੀ ਹੈਗੀ ਆ ਕਿ ਤੁਹਾਨੂੰ ਪਹਿਲੀ ਗੱਲ ਤੇ ਆ ਕਿ ਆਫਿਸ ਦੇ ਵਿੱਚ ਤੁਹਾਡਾ ਨੈਟਵਰਕ ਬਣਿਆ ਹੋਣਾ ਚਾਹੀਦਾ. ਨੈਟਵਰਕ ਹੁੰਦਾ ਕਿ ਜਿਹੜੇ ਤੁਹਾਡੇ ਸਾਰੇ ਕੰਪਿਊਟਰਸ ਹੈਗੇ ਆ ਉਹ ਇੱਕ ਦੂਜੇ ਨਾਲ ਜੁੜੇ ਹੋਏ ਆ. ਤੁਸੀਂ ਕਿਸੇ ਵੀ ਸਟੇਸ਼ਨ 'ਤੇ ਬੈਠ ਕੇ ਕਿਧਰੇ ਵੀ ਕੰਮ ਕਰ ਸਕਦੇ ਹੈਗੇ ਆ ਅਤੇ ਸੇਮ ਐਕਸੈਸ ਤੁਹਾਡੇ ਕੋਲ ਮਿਲ ਸਕਦਾ ਲੌਗਇਨ ਕਰਨ ਤੋਂ ਬਾਅਦ. ਉਸ ਤੋਂ ਬਾਅਦ ਜਿਹੜਾ ਨੈਕਸਟ ਸਟੈਪ ਹੈਗਾ ਆਪਾਂ ਇਨਫਰਾਸਟਰਕਚਰ ਦੀ ਵੀ ਗੱਲ ਕਰ ਰਹੇ ਹਾਂ, ਆਪਾਂ ਵਿੱਚ ਈਮੇਲਸ ਦੀ ਵੀ ਗੱਲ ਕਰ ਰਹੇ ਹਾਂ. ਪਰ ਆਪਾਂ ਜੇ ਇੱਕ ਹੁਣ ਲੈ ਕੇ ਤੁਰੀਏ ਵੀ ਆਪਾਂ ਇੱਕ ਲਾਈਨ ਬਣਾ ਕੇ ਤੁਰਨੇ ਹਾਂ ਵੀ ਆਪਾਂ ਸ਼ੁਰੂ ਦੇ ਵਿੱਚੋਂ ਇੱਕ ਥਾਂ ਤੋਂ ਸ਼ੁਰੂ ਕਰਨਾ ਕਿਉਂਕਿ ਇਹ ਚੀਜ਼ਾਂ ਇੰਨੀਆਂ ਵੈਸਟ ਹੈਗੀਆਂ. ਜੇ ਆਪਾਂ ਬੈਕ ਟੂ ਬੈਕ ਆਪਾਂ ਦੱਸਦੇ ਹਾਂ ਨਾ ਸ਼ਾਇਦ ਹੋ ਸਕਦਾ ਕਿ ਜਿਹੜੇ ਸਾਡੇ ਸੁਣਨ ਵਾਲੇ ਆ ਉਹਨਾਂ ਨੂੰ ਪ੍ਰੋਪਰ ਢੰਗ ਦੇ ਨਾਲ ਸਮਝ ਆ ਸਕੇ ਕਿ ਜੇ ਤੁਸੀਂ ਮੈਂ ਗੱਲ ਕਰਦਾ ਕਿ ਜੇ ਅੱਜ ਤੁਸੀਂ ਇੱਕ ਟਰੱਕਿੰਗ ਕੰਪਨੀ ਦੇ ਦਫ਼ਤਰ ਦੇ ਵਿੱਚ ਐਂਟਰ ਕਰਦੇ ਆ ਅਤੇ ਕਿਹੜੀਆਂ ਚੀਜ਼ਾਂ ਤੋਂ ਸ਼ੁਰੂ ਕਰਦੇ ਆ ਅਤੇ ਕਿਹੜੀਆਂ ਚੀਜ਼ਾਂ ਤੋਂ ਸਮਝ ਆਉਂਦੀ ਆ ਕਿ ਇੱਥੇ ਕਿਹੜੀ ਚੀਜ਼ ਦੀ ਲੋੜ ਹੈਗੀ ਆ. ਮੈਨੂੰ ਪਤਾ ਵੀ ਆਪਣੀਆਂ ਟਰੱਕਿੰਗ ਕੰਪਨੀਆਂ 'ਤੇ ਬੜੀ ਮੱਚ ਹਰ ਇੱਕ ਚੀਜ਼ ਦੀ ਲੋੜ ਹੋਣੀ ਆ ਪਰ ਫਿਰ ਵੀ ਆਪਾਂ ਕਿਤੇ ਨਾ ਕਿਤੇ ਸ਼ੁਰੂ ਕਰਨਾ ਪੈਂਦਾ ਹੈ ਕਿ ਪਹਿਲਾਂ ਸਾਰੇ ਕੰਪਿਊਟਰ ਜੋੜੀਏ ਜਾਂ ਪ੍ਰਿੰਟਰ ਜਿਹੜੇ ਆ ਉਹ ਵਾਇਰਲੈਸ ਹੋਣੇ ਚਾਹੀਦੇ ਆ ਹੋਣਾ ਚਾਹੀਦਾ ਹੁਣ. ਸੋ ਕਿੱਥੋਂ ਸ਼ੁਰੂ ਹੁੰਦਾ ਇੱਕ ਵਾਰੀ ਗੱਲ? So every client is different, huh? ਜੀ. But for the most part, what I've seen is as I walk into these trucking companies, it's individual computers. So it's the first thing that is the issue is having a network. They're not on the same network. Ji. So if your company's not on the same network, it's very hard to sync them. Ji. Right? So a network could be, simple thing you touched on the domain names, right? Ji. For the email. If you have a domain name, just for the email, one's very small part, then your whole company emails on that domain. Ji. And you have control over who you give access to, how you want to deactivate it, how you want to utilize it. As an admin, you can do all those, yeah. So that's a very small part. And the same thing with the network. Who logs into your network? Are you using VPN to log into your network? And VPN is a level of security, extra level of security. So we'll go into that in a different episode. But there are very, very small things that you could implement to help build more security in your organization, to start putting more processes into your organization, actually streamlining some of the processes. If my words are too big, let me know because I don't know if my audience know what streamlining means or ਬਿਲਕੁਲ ਇਹ ਹੁੰਦਾ ਕਿ ਦੇਖੋ ਜਦੋਂ ਤੁਹਾਡੀ ਮੈਂ ਗੱਲ ਕਰਦਾ ਕਿ ਜੇ ਸਿੰਪਲ ਭਾਸ਼ਾ ਦੇ ਵਿੱਚ ਆ ਜਦੋਂ ਤੁਹਾਡੇ ਕੰਪਨੀ ਦੇ ਵਿੱਚ ਲੋਡ ਜਿਹੜਾ ਆਉਂਦਾ ਆ ਉਹਨੂੰ ਕਿਵੇਂ ਹੈਂਡਲ ਕੀਤਾ ਜਾਂਦਾ ਆ, ਉਹਨੂੰ ਕਿੱਥੇ ਉਹਨੂੰ ਸਟੋਰ ਕੀਤਾ ਜਾਂਦਾ ਆ, ਕਿਹੜੇ ਸਾਫਟਵੇਅਰ 'ਚ ਉਹਨੂੰ ਐਡ ਕੀਤਾ ਜਾਂਦਾ ਆ, ਕਿਵੇਂ ਉਹਨੂੰ ਡਿਸਪੈਚ ਕੀਤਾ ਜਾਂਦਾ ਆ, ਕਿਵੇਂ ਉਹਨੂੰ ਡਿਸਪੈਚ ਹੋਣ ਤੋਂ ਬਾਅਦ ਉਹਦੇ ਪੇਪਰਵਰਕ ਵਾਪਸ ਆਉਂਦੇ ਆ, ਕਿੱਦਾਂ ਉਹਦੇ ਪੇਪਰਵਰਕ ਵਾਪਸ ਜਿਹੜੇ ਆ ਫਿਰ ਬਿਲਿੰਗ 'ਚ ਜਾਂਦੇ ਆ, ਕਿੱਦਾਂ ਉਹਨੂੰ ਟਰੈਕ. ਸੋ ਪ੍ਰੋਸੈਸ ਜਿਹੜਾ ਸਟਰੀਮਲਾਈਨ ਕਰਨਾ ਉਹ ਇਹ ਹੁੰਦਾ ਕਿ ਤੁਹਾਡਾ ਵਰਕ ਫਲੋ ਕਿਵੇਂ ਦਾ ਬਣਿਆ ਹੈਗਾ ਅਤੇ ਵਰਕ ਫਲੋ ਦੇ ਉੱਤੇ ਜਿਹੜਾ ਆ ਉਹ ਤੁਸੀਂ ਕਿੱਥੇ ਤੁਸੀਂ ਚੈੱਕਸ ਲਾਏ ਹੋਏ ਆ ਅਤੇ ਜਿੰਨੀ ਦੇਰ ਤੱਕ ਤੁਹਾਡਾ ਵਰਕ ਫਲੋ ਨਹੀਂ ਬਣਦਾ ਹੈਗਾ ਉਨੀ ਦੇਰ ਤੱਕ ਤੁਸੀਂ ਵਰਕ ਫਲੋ ਦਾ ਇੱਕ ਸੈਗਮੈਂਟ ਕਿਹਨੂੰ ਅਲਾਟ ਕਰਨਾ, ਕਿਹੜੇ ਬੰਦੇ ਨੂੰ ਦੇਣਾ ਆ, ਉਹ ਤੁਸੀਂ ਨਹੀਂ ਦੇ ਸਕਦੇ, ਉਹ ਤੁਸੀਂ ਨਹੀਂ ਕਰ ਸਕਦੇ. ਇਸੇ ਕਰਕੇ ਸਾਡੇ ਆਫਿਸਿਸ ਦੇ ਵਿੱਚ ਕਈ ਵਾਰੀ ਇਹ ਬੜਾ ਕਿਹਨੂੰ ਪੰਜਾਬੀ 'ਚ ਕਹਿੰਦੇ ਭੰਬਲ ਭੂਸਾਉਂਦਾ ਵੀ ਕੌਣ ਕੀ ਕਰਦਾ. ਸੋ ਇਹ ਬਹੁਤ ਵੱਡਾ ਹੁੰਦਾ ਆ. ਸੋ ਚਲੋ ਮੈਂ ਮਤਲਬ ਜਦੋਂ ਆਪਾਂ ਗੱਲ ਕਰਦੇ ਮੈਂ ਕਿਸੇ ਨਾ ਕਿਸੇ ਪਾਸੇ ਹੋਰ ਲੈ ਜਾਂਦਾ ਗੱਲ ਨੂੰ, ਪਰ ਡੈਫੀਨੇਟਲੀ ਤੁਹਾਡੇ ਜਿਹੜੇ ਆ ਰਾਹ ਦੇ ਉੱਤੇ ਆਪਾਂ ਚੱਲਦੇ ਕਿ ਜਦੋਂ ਆਫਿਸ 'ਚ ਗਏ ਆਪਾਂ ਉਹ ਜਿਹੜੀਆਂ ਚੀਜ਼ਾਂ ਦੇਖਦੇ ਹਾਂ ਡੈਫੀਸ਼ੀਐਂਸੀਜ਼ ਉਹ ਉਹਨਾਂ ਦੇ ਉੱਤੇ ਗੱਲ ਕਰਦੇ. And then the other thing is where are their servers? Do they have a data center? Is it on-prem? So on-prem meaning is it on site in their office? Is it in the cloud? And if it's on-prem, there's multiple things that you could look at the cost, right? On-prem services are very hard to maintain. You have to have an on-site person maintaining that. Yeah. That's extra cost. Equipment is an extra cost. So I would recommend, any organization to go into the cloud. And the reason being is when you're in the cloud is pay. There's options where it's pay to go.
So you're only using the space in the cloud. I mean, you're only paying for the space that you're using in the cloud. You're not paying for extra equipment. ਜੀ ਮੈਂ ਇੱਥੇ ਨਾ ਇੱਕ ਚੀਜ਼ ਕਰ ਦੇਣਾ, ਕਿਉਂਕਿ ਆਹ ਜਿਹੜੀ ਥੋੜ੍ਹੀ ਜਿਹੀ ਗੱਲ ਕੀਤੀ ਆ, ਇਹ ਬਹੁਤ ਸਾਡੀ ਜਿਹੜੀ ਕਮਿਊਨਿਟੀ ਦੇ ਵਿੱਚ ਜਿਹੜੇ ਬਿਜ਼ਨਸ ਓਨਰਸ ਹੈਗੇ ਆ, ਉਹਨਾਂ ਨੂੰ ਨਾ ਖਦਸ਼ਾ ਹੁੰਦਾ, ਫਿਕਰ ਹੁੰਦਾ ਕਿ ਯਾਰ ਜੇ ਮੇਰੀਆਂ ਫਾਈਲਾਂ ਮੇਰੇ ਇੱਥੇ ਸਾਹਮਣੇ ਸਟੋਰ ਨਹੀਂ ਕੀਤੀਆਂ, ਜਾਂ ਡਰਾਈਵ ਮੈਂ ਐਕਸਟਰਨਲ ਹਾਰਡ ਡਰਾਈਵ ਇੱਥੇ 10 ਟੈਰਾਬਾਈਟ ਦੀ ਲੈਣਗੇ ਤੇ ਗੀਗਾਬਾਈਟ ਇਹ ਉਹ ਮੈਂ ਲਿਆਣ ਕੇ ਰੱਖ ਲਈ, ਜੇ ਉਹ 'ਚ ਸਟੋਰ ਨਹੀਂ ਤੇ ਮੈਨੂੰ ਭਰੋਸਾ ਜਿਹਾ ਨਹੀਂ ਹੁੰਦਾ ਵੀ ਪਤਾ ਨਹੀਂ ਇਹ ਕਿੱਥੇ ਚਲੀਆਂ ਗਈਆਂ ਫਾਈਲਾਂ, ਹੈ ਨਾ। ਤੇ ਕਈ ਕਿਉਂਕਿ ਇੱਕ ਤਾਂ ਏਜ ਡਿਫਰੈਂਸ ਹੋਣ ਕਰਕੇ ਵੀ, ਤੇ ਕਈਆਂ ਦੇ ਮਨ ਦੇ ਵਿੱਚ ਇਹ ਖਦਸ਼ਾ ਬਣਿਆ ਰਹਿੰਦਾ ਕਿ ਯਾਰ ਕਹਿੰਦੇ ਨਾ ਹੁੰਦੇ ਵੀ ਆਪਣੇ ਪੰਜਾਬੀਆਂ 'ਚ ਵੀ ਜਿਹੜੀ ਚੀਜ਼ ਮੇਰੇ ਹੱਥ 'ਚ ਆ ਉਹ ਮੇਰੀ ਆ, ਜਿਹੜੀ ਮੇਰੇ ਹੱਥ 'ਚ ਹੈ ਨਹੀਂ ਤਾਂ ਮੇਰੀ ਹੈ ਨਹੀਂ। ਪਰ ਮੈਨੂੰ ਡਿਫਰੈਂਸ ਥੋੜ੍ਹਾ ਜਿਹਾ ਦੱਸੋ, ਪ੍ਰੋਜ਼ ਐਂਡ ਕੌਨਸ। ਜੇ ਔਨ ਪ੍ਰੇਮਿਸਿਸ, ਜੇ ਤੁਹਾਡਾ ਉੱਥੇ ਤੁਹਾਡੇ ਆਫਿਸ ਦੇ ਵਿੱਚ ਤੁਸੀਂ ਸਰਵਰਸ ਲਾ ਕੇ ਰੱਖੇ ਆ ਵੱਡੇ ਵੱਡੇ ਪਿੱਛੇ, ਤੇ ਉਹਦੇ 'ਚ ਤੇ ਕਲਾਊਡ ਦੇ ਵਿੱਚ ਜੇ ਆਪਾਂ ਐਮਾਜ਼ੋਨ ਦੇ ਲਈ ਵਰਤਦੇ ਹਾਂ ਜਾਂ ਹੋਰ ਕਿਸੇ ਦੇ ਵੀ ਵਰਤਦੇ ਹਾਂ ਕਲਾਊਡ ਸਰਵਿਸ ਜਿਹੜੀ ਆ, ਫਰਕ ਕੀ ਹੈਗਾ? It depends which way you want to take your company. Do you want to stay as a small business, or do you have goals to scale it, grow it, make it bigger? ਨਹੀਂ, ਉਹ ਤਾਂ ਸਾਰਿਆਂ ਦਾ ਹੁੰਦਾ। ਮੈਂ ਕਿਹੜਾ ਬਈ 10 ਟਰੱਕਾਂ ਦੇ ਰਹਿੰਦਾ, ਅਗਲਾ ਕਹਿੰਦਾ ਮੈਂ 50 ਕਰਨੇ ਆ, 50 ਵਾਲਾ 100 ਵਾਲਾ 200, ਹੈ ਨਾ। ਹਾਂਜੀ। ਤੇ so if you have a goal to grow it, the best way to do it is with remote access, right? Cloud. And you see the pros and the cons. So the biggest pro and the con between on-prem and in-cloud services is the cost. Yeah. And the second thing is the access control. You know, if something goes down, I have to go to your office to fix it. If it's on-prem. And if it's in the cloud, I could be sitting here in your office or at home at my house or my office. I could fix it. You have 24/7 access to a support person to help you. Otherwise, if it's in your office, they come there on Monday, right? It's a weekend, so I'll say I'll show up on Monday, right? Yep. So easy access, right? So, and the other one is security. You have so much control over who has access to your data and how it's going to be utilized. Where on-prem, it's on a server. I don't want to say people could just take that server and go, but that information is very easily accessible to people. It's possibility that place can be destroyed with a fire. Where the anything, fire, yes. There's that a lot place can go into a situation where that server can get beaten up or damaged or whatever, stolen, even, you name it. So how come the cloud is not like that? The cloud ਦੇ ਵਿੱਚ ਵੀ ਤਾਂ ਉਹ ਵੀ ਤਾਂ ਸਰਵਰ ਕਿਤੇ ਪਿਆ ਹੀ ਹੈ ਨਾ, ਉਹ ਵੀ ਤਾਂ ਚੋਰੀ ਹੋ ਸਕਦਾ, ਉਹ ਵੀ ਤਾਂ ਉੱਤੇ ਵੀ ਅੱਗ ਲੱਗ ਸਕਦੀ ਹੈ। It's built in the virtual environment, so ਉੱਤੇ ਅੱਗ ਨਹੀਂ ਲੱਗ ਸਕਦੀ। ਮੈਨੂੰ ਲੱਗਦਾ ਵੀ ਮੈਨੂੰ ਨਾ ਹੋਰ 10-15 ਐਪੀਸੋਡ ਲੱਗਣੇ ਆ ਵਰਚੁਅਲ ਜਾਣ ਨੂੰ, ਹੈ ਨਾ। ਤੇ ਦੇਖੋ ਇਹ ਐਡਾ ਵੱਡਾ ਵਿਸ਼ਾ ਆ ਕਿ ਅਸੀਂ ਇੱਥੇ ਗੱਲ ਕਰਦੇ ਕਰਦੇ ਅਸੀਂ ਆਪਣੀ ਦੂਜੀ ਸੈਗਮੈਂਟ ਵੀ ਖਤਮ ਕਰ ਲਈ ਆ, ਪਰ ਸਾਡਾ ਜੇ ਉਹ ਜਿਹੜੀ ਗੱਲਬਾਤ ਆ ਉਹ ਪੂਰੀ ਢੰਗ ਦੇ ਨਾਲ ਤਰੀਕੇ ਦੇ ਨਾਲ ਮੈਨੂੰ ਇਹ ਹੁੰਦਾ ਕਿ ਜਿੰਨੀ ਦੇਰ ਤੱਕ ਮੇਰੇ ਪੱਲੇ ਨਹੀਂ ਪਈ ਉਨੀ ਦੇਰ ਤੱਕ ਮੈਂ ਕਿਸੇ ਦੇ ਪੱਲੇ ਕੀ ਪਾਊਂਗਾ। ਸੋ ਮੈਂ ਪੂਰਾ ਡੀਟੇਲ ਦੇ ਵਿੱਚ ਆਪਾਂ ਜਾਵਾਂਗੇ, ਤੇ ਇਹ ਜਿਹੜਾ ਆਪਣਾ ਐਪੀਸੋਡ ਹੈਗਾ ਇਹ ਆਪਾਂ ਇੱਥੇ ਹੀ ਫਿਨਿਸ਼ ਕਰਦੇ ਹਾਂ, ਕਿਉਂਕਿ ਆਪਣਾ ਟਾਈਮ ਹੋ ਗਿਆ। ਤੇ ਜਦੋਂ ਜ਼ਿਆਦਾ ਲੰਮਾ ਐਪੀਸੋਡ ਰਹਿੰਦਾ ਫਿਰ ਮੈਨੂੰ ਕਈ ਵਾਰੀ ਆ ਵੀ ਜਾਂਦੇ ਵੀ ਬਾਹਲਾ ਲੰਮਾ ਹੋ ਗਿਆ ਸੀ, ਅਸੀਂ ਸੁਣਦੇ ਥੱਕ ਗਏ। ਪਰ ਥਕਾਉਣਾ ਨਹੀਂ ਆਪਾਂ ਕਿਸੇ ਨੂੰ, ਕਿਉਂਕਿ ਇਹ ਕੰਮ ਜਿਹੜਾ ਆ ਇਹ ਬੜਾ ਜ਼ਰੂਰੀ ਹੈਗਾ, ਜ਼ਰੂਰੀ ਇੱਥੇ ਗੱਲਬਾਤ ਕਰਨੀ ਆ। ਤੇ ਮਨਦੀਪ ਤੁਸੀਂ ਇੱਦਾਂ ਹੀ ਬਣੇ ਰਹੋ, ਤੇ ਆਪਾਂ ਜਿਹੜਾ ਅੱਜ ਨੈਕਸਟ ਐਪੀਸੋਡ ਹੈਗਾ ਉਹ ਆਪਾਂ ਜਲਦੀ ਰਿਕਾਰਡ ਕਰਦੇ ਹਾਂ, ਤਾਂ ਕਿ ਫਿਰ ਆਪਾਂ ਜਿਹੜੇ ਅਗਲੇ ਐਪੀਸੋਡ ਆ ਉਹ ਵੀ ਤੁਹਾਡੇ ਤੱਕ ਪੁੱਜਦੇ ਕਰੀਏ। ਤੇ ਤੁਹਾਡਾ ਸਾਡੇ ਸਟੂਡੀਓ 'ਚ ਆਉਣ ਦਾ ਬਹੁਤ ਥੈਂਕ ਯੂ, ਤੇ ਮਿਲਦੇ ਆਪਾਂ ਨੈਕਸਟ ਐਪੀਸੋਡ 'ਚ। ਥੈਂਕ ਯੂ ਫॉर ਹੈਵਿੰਗ ਮੀ, ਰਮਨ ਜੀ। ਇਨ੍ਹਾਂ ਪੋਡਕਾਸਟ ਵਿੱਚ ਸਪਾਂਸਰਸ਼ਿਪ ਜਾਂ ਐਡਵਰਟਾਈਜ਼ਿੰਗ ਕਰਨ ਲਈ ਸਾਨੂੰ info@ramantillonshow.com ਤੇ ਕੰਟੈਕਟ ਕਰੋ। ਨਵਾਂ ਪਿੱਕਾ, ਉਹ ਵੀ ਪੂਰਾ ਸਜਾਇਆ। ਤੂੰ ਕਿਤੇ 2 ਨੰਬਰੀ ਗੇੜਾ ਤਾਂ ਨਹੀਂ ਲਾਇਆ? ਉਹ 2 ਨੰਬਰੀਆਂ ਕੋਲੋਂ ਤਾਂ ਖੇੜਾ ਛੁਡਾਇਆ। ਓਏ ਆਪਾਂ ਟਰੱਕ ਫਰੈਂਡਸ ਨੂੰ ਟਰਾਂਸਪੋਰਟ ਸਿੰਗਰ ਵਾਲਿਆਂ ਨਾਲ ਲਾਇਆ। 7% ਡਿਸਪੈਚ, 100% ਡੈਡੀਕੇਟਡ ਲੋਡ, ਸਾਰਾ ਸਾਲ ਕੈਲੀਫੋਰਨੀਆ ਤੋਂ ਟੈਕਸਸ, ਵਾਸ਼ਿੰਗਟਨ, ਮੈਰੀਲੈਂਡ, ਫਲੋਰੀਡਾ, ਨਿਊ ਜਰਸੀ ਦੇ ਰਾਉਂਡ ਟ੍ਰਿਪ। ਪੇਪਰ ਡ੍ਰੌਪ ਕਰੋ, ਪੇਮੈਂਟ ਸਿੱਧੀ ਖਾਤੇ 'ਚ। 35 ਸੈਂਟ ਡਿਸਕਾਊਂਟ ਵਾਲੇ ਫਿਊਲ ਕਾਰਡ, ਰੀਫਰ ਤੇ ਡਰਾਈ ਵੈਨ ਵੀ ਦਿੰਦੇ ਨੇ। ਤੁਸੀਂ ਗੇੜੇ ਲਾਉਣ ਵਾਲੇ ਬਣੋ, ਅਸੀਂ ਲੋਡ ਨਹੀਂ ਮੁੱਕਣ ਦਿੰਦੇ ਸਾਰਾ ਸਾਲ। ਓਨਰ ਆਪਰੇਟਰ ਅੱਜ ਹੀ ਕੰਟੈਕਟ ਕਰਨ। ਜਸ਼ਨਦੀਪ ਸਿੰਘ ਨਾਨੋਵਾਲੀਆ, 5597870915, ਫ੍ਰੈਜ਼ਨੋ ਟਰਾਂਸਪੋਰਟ ਸਿੰਗਰ।
ਹੁਣ ਲਓ 55 ਸੈਂਟਸ ਤੱਕ ਦਾ ਫਿਊਲ ਡਿਸਕਾਊਂਟ। ਅਪਲਾਈ ਕਰਨ ਲਈ gonapta.org ਤੇ ਜਾਓ। ਕੋਈ ਫੀ ਨਹੀਂ, ਕੋਈ ਕ੍ਰੈਡਿਟ ਚੈੱਕ ਨਹੀਂ।